वेलकम दोस्तों, मैं तुहाडा अपना कबड्डी कोच केएस निन्नी। अज जिस शख्सियत नाल तुहाडी मुलाकात करवाउण जा रहे हां, वह नारंगवाल पिंड दी बहुत ही माणमती शख्सियत है, जो कि नारंगवाल दे विचों बहुत ही माणमतियां प्राप्तियां हासिल करके कनेडा दे टोरंटो शहर विच वसदा है। बिल्कुल दोस्तों, तुहाडी मुलाकात करवाउण जा रहे हां ओंकार सिंह गरेवाल नाल, जो कि ओंटारियो कबड्डी फैडरेशन दे 3 साल प्रधान रह चुके ने अते उत्थों दी मैट्रो कबड्डी क्लब, जिसनों के सारी दुनिया जानती है, जो कि टोरंटो दी कबड्डी दी आपां मोढ़ी क्लब कह सकते हैं, उस दे नाल भी इन्हां दा गूढ़ा अते मुढ़ तों ही नाता रहा है। आओ मिलदे हां अज पूरी पंजाबी लाइव टीवी वल्लों दर्शको इस शख्सियत दे नाल, आपां इन्हां दे नाल उह गल्लां करांगे जिहड़ियां कि कबड्डी दे नाल ते इन्हां दे जीवन दे नाल संबंधित ने। सत श्री अकाल ओंकार सिंह जी। सत श्री अकाल जी निन्नी जी। पहलां तां पंजाबी लाइव डॉट दे जिन्ने भी दर्शक ने सारयां नूं वाहिगुरू जी का खालसा वाहिगुरू जी की फतेह जी। अच्छा ओंकार भाजी, जिस तरह सानू पता है भी ये जिहड़ी तुहाडी बैल्ट आ, ये गरेवालां दी बैल्ट दे नाम नाल प्रसिद्ध आ, क्योंकि नारंगवाल, गुजरवाल, किला रायपुर दोस्तों, जो कि पूरी दुनिया दे विच अपनी खेडां कारण प्रसिद्ध आ, ये सारे लागे लागे वसदे नगर हन, ते ये सारे गरेवालां दे नगर हन, ते तुहाडा पिंड नारंगवाल आ, ये भी अपने आप विच इक विलक्खण शख्सियत दा मालक पिंड आ, ते ये इस दीआं प्राप्तियां ने जिहड़ियां उह भी तुहाडे होर आले दुआले दे पिंडां वांगू बहुत ज़्यादा हन। सानूं अते साढ़े सारे दर्शकों अपने पिंड ते नगर दे बारे जानकारी देवो। हाँ जी निन्नी जी, पहला तो यह तकरीबन गरेवाला दे सिरकढ़ पिंड दे विचों आ, क्योंकि इत्थे गरेवाला दे तकरीबन 52 पिंड इकट्ठे ने, क्योंकि गरेवाला दे टोटल 58 पिंड ने, क्योंकि आपनूं पता है भी, क्योंकि जिहड़ा किला रायपुर दे विच भी कप करवाया जांदा वह नारंगवाल दे ने, जिहड़ा गोल्ड कप, जिहड़ा 100 तोले दा कप आ, वह प्रहलाद सिंह उहनां ने अपने बेटे की याद दे विच दित्ता सी। बाकी ये नारंगवाल जिहड़ा नगर आ पहला तो ही, क्योंकि ये वंड तो पहला जिहड़े कि अपने फरीदकोट फिरोजपुर सारे इकट्ठे सी, उहदे जिहड़े डीसी होए एस प्रताप, वह भी नारंगवाल दे होए। उस तो बाद जस्टिस गुरनाम सिंह जिहड़े पंजाब दे मुख्यमंत्री रहे, वह भी नारंगवाल तो ही होए, तो जिहड़े अखंड कीर्तनी जत्था इसदे जिहड़े मुखी भाई साहब भाई रणधीर सिंह जी होए, वह भी नारंगवाल तो होए, क्योंकि इस पिंड दे विच पहले दिन तो ही जे अगाहवधू पिंड आ, क्योंकि साढ़े पिंड जिन्होंने चंडीगढ़ की रचना की एम एस रंधावा जी, वो साढ़े पिंड के जमाई सी, इत्थे जिहड़ा कॉलेज आ जिहड़ा कि BSc BEd ते निशानेबाजी का सारा तो वड्डा जिहड़ा केंद्र इंडिया जिहड़ा पंजाब का केंद्र आ, वह नारंगवाल दे विच आ, ते लड़कियां जिहड़ा सीनियर सैकेंडरी स्कूल आ, तकरीबन पिंड दे विच कोई अहिजी सहूलत नहीं, नर्सिंग कॉलेज पिंड दे विच आ, जिहड़ा सीक्रेट पब्लिक जिहड़ा स्कूल आ वह नारंगवाल दे विच आ, ओपन एयर थिएटर कोई भी जाती है कह सकते हैं, ला हॉस्पिटल तो ला कोई भी जी पिंड जी कोई ऐसी सहूलत नहीं जी कि शहर हैगी पिंड ना हो जी। बड़ी खुशी की गल है गरेवाल साहब। हाँ जी ओंकार सिंह जी, बड़ी खुशी की गल आ भी दर्शकों साढ़े सारिया के लिए बड़ी जानकारी है, तो खुशी की गल आ भी अजिहे अगाह वधू पिंड असी अजिही शख्सियत नाल बैठे गलबात कर रहे हैं, जिथे कि अनेक राजनीतिक समाजिक धार्मिक ऑफिसर लैवल के लोगों के नाल संबंध रखता है पिंड आ। तो ओंकार सिंह जी, ये तो तुहाडे पिंड दी माणमत्तियां प्राप्तियां दी गल हुई, तो हुण असीं गल करांगे तुहाडे अपने बारे, जिहड़ी तुहाडी मुढ़ली विद्या है वह कित्थे ते कदों हासिल कीती तुसीं? ए निन्नी जी, पहलां क्योंकि मुढ़ली विद्या मैं जोधा पिंड आ साडे कस्बा उत्थों पब्लिक स्कूल सी राम राय पब्लिक स्कूल उत्थों शुरू कीती, उस तो बाद दे विच जिहड़ा मैं मालवा स्कूल लुधियाने दे विच आ उत्थे विद्या लई, पर सब बनिया मैं गुजरवाल दे विच जिहड़ी मैट्रिक आ उत्थों कीती, उस टाइम मैं ब्लॉक दे विचों फस्ट आया सी, तकरीबन साढ़े इलाके दे विचों एजुकेशन दे विच उस वक्त मैनूं बड़े वधिया मार्क्स मैनूं मिले सी, गुरु की वधिया कृपा रही आ। उस तो बाद मैं जिहड़ा नॉन मैडिकल जिहड़ी आ प्री इंजीनियरिंग लुधियाने तो कीती, उस तो बाद मैनू दाखला मिलिया गुरु नानक इंजीनियरिंग कॉलेज दे विच, उत्थे मैं इलैक्ट्रिकल दी इंजीनियरिंग कीती, ते उस तो बाद 92 तक AMI मैं चंडीगढ़ दे विच कीती जी।
ਓਕੇ ਤੇ ਇਹ ਤੁਹਾਡਾ ਜਿਹੜਾ ਵਿਦਿਅਕ ਸਫ਼ਰ ਸੀਗਾ ਜਿੱਦਾਂ ਤੁਸੀਂ ਦੱਸਿਆ ਬਈ ਤੁਸੀਂ ਬਲਾਕ ਦੇ ਵਿੱਚ ਹੈ ਨਾ ਮੈਟ੍ਰਿਕ ਦੇ ਵਿੱਚੋਂ ਪਹਿਲੇ ਸਥਾਨ 'ਤੇ ਰਹੇ ਅਤੇ ਇਹ ਬੜੀ ਖੁਸ਼ੀ ਦੀ ਗੱਲ ਆ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਵੀ ਜਿਹੜਾ ਤੁਹਾਡਾ ਇਹ ਗਰੇ ਵਾਲਾ ਨਗਾੜ ਆ ਇਹ ਬਲਾਕ ਆ ਇਹ ਐਜੂਕੇਸ਼ਨ ਦੇ ਵਿੱਚ ਦਰਸ਼ਕੋ ਬਹੁਤ ਹੀ ਅਗਾਂਹ ਵਧੂ ਅਤੇ ਐਡਵਾਂਸ ਮੰਨਿਆ ਜਾਂਦਾ ਚਲੋ ਸਾਡੇ ਸਾਰਾ ਪੰਜਾਬ ਹੁਣ ਤਰੱਕੀ ਕਰ ਗਿਆ ਪਰ ਇਹ ਗਰੇ ਵਾਲਿਆਂ ਦੇ ਪਿੰਡ ਨੇ ਜਿਹੜੇ ਇਹ ਸ਼ੁਰੂ ਤੋਂ ਸਾਡੇ ਹੋਰਾਂ ਦੇ ਮੁਕਾਬਲੇ ਥੋੜ੍ਹੇ ਜ਼ਿਆਦਾ ਪੜ੍ਹੇ ਲਿਖੇ ਅਤੇ ਅਗਾਂਹ ਵਧੂ ਮੰਨੇ ਜਾਂਦੇ ਆ ਅਤੇ ਇੱਥੋਂ ਫਸਟ ਆਉਣਾ ਬਾਕੀ ਇੱਕ ਮਾਣਮੱਤੀ ਅਤੇ ਬਹੁਤ ਹੀ ਵੱਡੀ ਪ੍ਰਾਪਤੀ ਵਾਲੀ ਗੱਲ ਆ ਅਤੇ ਗਰੇ ਸਾਹਿਬ ਤੁਸੀਂ ਜਦੋਂ ਜੀ ਐੱਨ ਈ ਦੇ ਵਿੱਚ ਬਤੌਰ ਇੰਜੀਨੀਅਰਿੰਗ ਦੇ ਐਡਮਿਸ਼ਨ ਲਈ ਅਤੇ ਉਸ ਵੇਲੇ ਤੁਹਾਡਾ ਮਤਲਬ ਜਿਹੜਾ ਰੁਝਾਨ ਸੀਗਾ ਇਹ ਇੰਜੀਨੀਅਰਿੰਗ ਵੱਲ ਸੀਗਾ ਜਾਂ ਤੁਹਾਡਾ ਰੁਝਾਨ ਕਿਸੇ ਹੋਰ ਪਾਸੇ ਸੀ ਜਾਂ ਉਹ ਬਾਈ ਚਾਂਸ ਇੱਦਾਂ ਹੋਇਆ ਜਾਂ ਪੇਰੈਂਟਸ ਦੀ ਮਰਜ਼ੀ ਦੇ ਨਾਲ? ਗੱਲ ਇਹ ਸੀਗਾ ਜੀ ਨਿੰਨੀ ਜੀ, ਅਸਲੀ ਤਾਂ ਮੈਂ ਫਾਰਮੇਸੀ ਦੇ ਵਿੱਚ ਮੈਂ ਦਾਖਲਾ ਲਿਆ ਸੀ ਪਹਿਲਾਂ, ਪਰ ਜੋ ਮੇਰੇ ਮਦਰ ਫਾਦਰ ਦੀ ਉਹਨਾਂ ਦੀ ਤਮੰਨਾ ਸੀ ਵੀ ਇਹ ਅਸੀਂ ਇਸ ਲਾਈਨ ਦੇ ਵਿੱਚ ਜਾਣਾ, ਉੱਥੋਂ ਮੈਂ ਉਹਨੂੰ ਮਾਈਗ੍ਰੇਟ ਹੋ ਕੇ ਮੈਂ ਇੰਜੀਨੀਅਰਿੰਗ ਲਾਈਨ ਦੇ ਵਿੱਚ ਆਇਆ ਕਿਉਂਕਿ ਮੇਰੇ ਫਾਦਰ ਸਾਹਿਬ ਵੀ ਪਹਿਲਾਂ ਕਿਉਂਕਿ ਇਲੈਕਟ੍ਰੀਸਿਟੀ ਬੋਰਡ ਸੀ, ਉਹਨਾਂ ਦਾ ਵੀ ਕਿਉਂਕਿ ਇੰਜੀਨੀਅਰਿੰਗ ਦੇ ਵਿੱਚ ਸੀਗੇ, ਉਹਨਾਂ ਦਾ ਵੀ ਚਾਹੁੰਦੇ ਸੀ ਵੀ ਮੈਂ ਇਸ ਕਿੱਤੇ ਦੇ ਵਿੱਚ ਹੀ ਜਾਵਾਂ ਜੀ। ਅਤੇ ਗਰੇ ਸਾਹਿਬ ਹੁਣ ਇਹ ਜਿਹੜੀ ਤੁਹਾਡੀ ਐਜੂਕੇਸ਼ਨ ਸੀਗੀ, ਐਜੂਕੇਸ਼ਨ ਪ੍ਰਾਪਤ ਕਰਨ ਤੋਂ ਬਾਅਦ ਕੀ ਤੁਸੀਂ ਪੰਜਾਬ ਦੇ ਵਿੱਚ ਕੋਈ ਇਸ ਨਾਲ ਸੰਬੰਧਿਤ ਜੋਬ ਵੀ ਕੀਤੀ ਹੈ ਜਾਂ ਉਸ ਤੋਂ ਬਾਅਦ ਸਿੱਧੀ ਐਜੂਕੇਸ਼ਨ ਖਤਮ ਕਰਨ ਤੋਂ ਬਾਅਦ ਆਪਣੇ ਕੈਨੇਡਾ ਚਲੇ ਗਏ ਸੀ? ਨਿੰਨੀ ਜੀ, ਗੱਲ ਇਹ ਆ ਤਕਰੀਬਨ ਜਿਹੜੀ ਮੈਂ ਇਹ ਪੜ੍ਹਾਈ ਕੀਤੀ ਆ ਉਹਦੀ ਮੈਨੂੰ ਵੈਸੇ ਜੋਬ ਕਰਨ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਇਹ ਕਿਉਂਕਿ ਸਾਡਾ ਪਰਿਵਾਰ ਆ ਪਹਿਲਾਂ ਤੋਂ ਹੀ ਬਿਜ਼ਨਸ ਦੇ ਨਾਲ ਸੰਬੰਧ ਸੀ ਰੱਖਦਾ ਸੀ ਕਿਉਂਕਿ ਇੱਥੇ ਟਰਾਂਸਪੋਰਟ ਦਾ ਬਿਜ਼ਨਸ ਕਰਦੇ ਸੀ, ਨਾਲ ਆੜਤ ਦੀਆਂ ਸ਼ੋਪਾਂ ਵਗੈਰਾ ਜਿਹੜਾ ਆੜਤ ਦਾ ਵੀ ਕੰਮ ਅਸੀਂ ਨਾਲ ਕਰਦੇ ਸੀ, ਇਸ ਕਰਕੇ ਕਿਉਂਕਿ ਐਜੂਕੇਸ਼ਨ ਵਾਲੇ ਪਾਸੇ ਨੂੰ ਨਹੀਂ ਗਿਆ ਕਿਉਂਕਿ ਬਿਜ਼ਨਸ ਦੇ ਵਿੱਚ ਹੀ ਕਿਉਂਕਿ ਪਰਿਵਾਰਕ ਜੋ ਬਿਜ਼ਨਸ ਚੱਲਦਾ ਸੀ ਉਸ ਕਰਕੇ ਹੀ ਮੇਰਾ ਧਿਆਨ ਦਾ ਉੱਧਰ ਰਿਹਾ ਜੀ। ਅਤੇ ਜਿਹੜਾ ਤੁਹਾਡਾ ਕੈਨੇਡਾ ਜਾਣ ਦਾ ਸੀਗਾ ਸਬੱਬ ਇਹ ਕਦੋਂ ਬਣਿਆ ਅਤੇ ਕਿਸ ਤਰ੍ਹਾਂ ਬਣਿਆ? ਇਹ ਜੀ ਕਿਉਂਕਿ ਜਿਹੜੇ ਮੇਰੇ ਮਦਰ ਫਾਦਰ ਸੀਗੇ ਅਤੇ ਮੇਰੇ ਸਿਸਟਰ ਸੀ, ਕਿਉਂਕਿ ਜਿਹੜੇ ਵੱਡੇ ਸਿਸਟਰ ਸੀ ਉਹਨਾਂ ਨੇ ਫੈਮਿਲੀ ਨੂੰ ਸੱਦ ਲਿਆ ਸੀ, ਮੈਂ ਇਕੱਲਾ ਹੀ ਇੱਥੇ ਰਹਿ ਰਿਹਾ ਸੀ, ਉਸ ਤੋਂ ਬਾਅਦ ਮੇਰੀ ਜਿਹੜੀ ਮੰਗਣੀਆਂ ਉਹ ਕੈਨੇਡਾ ਦੇ ਵਿੱਚ ਹੋਈ, ਉੱਥੇ ਵਾਈਫ ਨੇ ਮੈਨੂੰ ਸਪੋਂਸਰ ਕਰਕੇ ਮੈਂ 1996 ਦੇ ਵਿੱਚ ਟੋਰਾਂਟੋ ਦੇ ਵਿੱਚ ਗਿਆ ਜੀ। ਇਹ ਮੈਰਿਜ ਤੁਹਾਡੀ ਉੱਧਰ ਜਾ ਕੇ ਹੋਈ ਜੀ? ਇੱਥੋਂ ਮੈਰਿਜ ਕਰਨ ਤੋਂ ਬਾਅਦ ਤੁਸੀਂ 1996 'ਚ ਗਏ ਸੀ? ਨਹੀਂ ਜੀ, ਇੱਥੇ ਹੀ ਮੈਰਿਜ ਹੋ ਗਈ ਸੀਗੀ, ਇੱਥੋਂ ਮੈਰਿਜ ਕਰਵਾ ਕੇ ਗਏ ਸੀ ਕਿਉਂਕਿ ਜਿਹੜੇ ਮੇਰੇ ਵਾਈਫ ਸੀਗੇ ਉਹ ਵੀ ਇੱਥੋਂ ਕਿਉਂਕਿ ਟੀਚਿੰਗ ਲਾਈਨ ਦੇ ਵਿੱਚੋਂ ਗਏ ਸੀਗੇ, ਉਹ ਲੈਕਚਰਾਰ ਸੀ ਕਿਉਂਕਿ ਉਹ BSc BEd ਸੀਗੇ ਇੱਥੋਂ, ਅਤੇ ਉੱਥੇ ਵੀ ਉਹਨਾਂ ਨੂੰ ਕਿਉਂਕਿ ਟੀਚਰ ਦਾ ਲਾਇਸੈਂਸ ਸੀ ਉਹਨਾਂ ਦੇ ਨਾਲ, ਕਿਉਂਕਿ ਜਿਹੜਾ ਰਿਲੇਸ਼ਨ ਕਿਉਂਕਿ ਹੁੰਦਾ ਸੰਬੰਧ ਬਣਿਆ ਮੈਂ ਉਹਨਾਂ ਦੇ ਕਰਕੇ ਫਿਰ ਮੈਂ ਉੱਥੇ ਟੋਰਾਂਟੋ ਦੇ ਵਿੱਚ ਗਿਆ ਜੀ। ਅੱਛਾ ਓਂਕਾਰ ਸਿੰਘ, ਜਦੋਂ ਤੁਸੀਂ ਉੱਥੇ 96 ਦੇ ਵਿੱਚ ਗਏ ਆ ਤਾਂ ਉਸ ਤੋਂ ਪਹਿਲਾਂ ਆਲਰੇਡੀ ਤੁਹਾਡੀ ਫੈਮਿਲੀ ਜਿੱਦਾਂ ਤੁਸੀਂ ਦੱਸਿਆ ਵੀ ਸਿਸਟਰ ਮਦਰ ਫਾਦਰ ਸਾਰੇ ਉੱਧਰ ਸੀਗੇ, ਪਰ ਫਿਰ ਵੀ ਇੱਕ ਨਵੀਂ ਦੁਨੀਆ ਹੈ ਨਾ, ਨਵਾਂ ਬੇਸ਼ੱਕ ਇੱਧਰ ਤੁਹਾਡਾ ਬਿਜ਼ਨਸ ਸੀਗਾ, ਉੱਥੇ ਇੱਕ ਨਵੇਂ ਕਾਰੋਬਾਰ ਦੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ, ਅਤੇ ਉਹਦੇ ਰਸਤੇ ਦੇ ਵਿੱਚ ਕਈ ਵਾਰ ਸਾਨੂੰ ਮੁਸ਼ਕਲਾਂ ਵੀ ਆਉਂਦੀਆਂ ਨੇ, ਅਤੇ ਉਹ ਤੁਹਾਨੂੰ ਕੀ ਕੀ ਮੁਸ਼ਕਲਾਂ ਜਾਂ ਕੁਛ ਕਮੀਆਂ ਮਹਿਸੂਸ ਹੋਈਆਂ ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾ? ਗੱਲ ਇਹ ਆ ਜੀ ਵੀ ਜਦੋਂ ਇੱਥੋਂ ਗਏ ਹਾਂ, ਕਿਉਂਕਿ ਰਿਐਲਿਟੀ ਤਾਂ ਇਹ ਆ ਵੀ ਇੱਥੇ ਆਪਾਂ ਕਦੇ ਕੰਮ ਨਹੀਂ ਕਰਦੇ, ਜਦੋਂ ਆਪਾਂ ਦੂਸਰੇ ਕੰਟਰੀ 'ਚ ਜਾਂਦੇ ਹਾਂ ਫਿਰ ਉੱਥੇ ਕੰਮ ਕਰਨਾ ਪੈਂਦਾ। ਮੈਂ ਹਮੇਸ਼ਾ ਕਹਿੰਦਾ ਨਾ ਵੀ ਜੇਕਰ ਕਿਸੇ ਦਾ ਕੋਈ ਬੱਚਾ ਵਿਗੜਿਆ ਹੋਵੇ ਨਾ ਉਹਨੂੰ ਕੈਨੇਡਾ ਅਮੈਰੀਕਾ ਭੇਜ ਦੇਣਾ ਚਾਹੀਦਾ, ਉਹ ਆਪੇ ਸਿੱਧਾ ਹੋ ਜਾਂਦਾ। ਉੱਥੇ ਜਾ ਕੇ ਬਿਲਕੁਲ ਬਹੁਤ ਮਿਹਨਤ ਕੀਤੀ, ਇੱਥੋਂ ਤੱਕ ਵੀ ਜਿਹੜੇ ਨਿਊਜ਼ ਪੇਪਰ ਵੀ ਪਾਏ, ਉੱਥੋਂ ਸ਼ੁਰੂਆਤ ਕਰਕੇ ਮੈਂ ਡਰਾਈਵਿੰਗ ਦੇ ਵਿੱਚ ਗਿਆ। ਮੈਨੂੰ ਬਹੁਤ ਬੰਦਿਆਂ ਨੇ ਕੋਸ਼ਿਸ਼ ਕੀਤੀ ਵੀ ਤੂੰ ਆਪਦੀ ਐਜੂਕੇਸ਼ਨ ਵਾਲੇ ਪਾਸੇ ਜਾ, ਪਰ ਤੁਹਾਨੂੰ ਪਤਾ ਵੀ ਜਦੋਂ ਸਟਾਰਟਿੰਗ ਦੇ ਵਿੱਚ ਕਿਉਂਕਿ ਕਮਾਉਣ ਵਾਲਾ ਇਕੱਲਾ ਹੋਵੇ, ਕਿਉਂਕਿ ਲੜਕਾ ਮੈਂ ਕਿਉਂਕਿ ਇਕੱਲਾ ਹੀ ਸੀਗਾ ਜੀ, ਉਸ ਕਰਕੇ ਮਿਹਨਤ ਕੀਤੀ। ਪਰ ਮੈਂ ਥੋੜ੍ਹੇ ਸਮੇਂ ਦੇ ਵਿੱਚ ਹੀ ਕਿਉਂਕਿ ਟਰਾਂਸਪੋਰਟ ਦੀ ਮੈਨੂੰ ਬਹੁਤ ਨੌਲੇਜ ਸੀ ਇੱਥੋਂ, ਅਤੇ ਉਸ ਕਰਕੇ ਮੈਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਉੱਥੇ ਜਾ ਕੇ ਟਰਾਂਸਪੋਰਟ ਦਾ ਕਿੱਤਾ ਸ਼ੁਰੂ ਕੀਤਾ ਜੀ। ਬਿਲਕੁਲ ਸਹੀ ਗੱਲ ਕਰਿਆ ਸਾਹਿਬ, ਕਿਉਂਕਿ ਤੁਹਾਡਾ ਇੱਧਰ ਜੱਦੀ ਪੁਸ਼ਤੀ ਪਹਿਲਾਂ ਨਾ ਟਰਾਂਸਪੋਰਟ ਦਾ ਕੰਮ ਸੀਗਾ ਅਤੇ ਤੁਹਾਨੂੰ ਉਹਦਾ ਐਕਸਪੀਰੀਅੰਸ ਸੀ, ਅਤੇ ਤੁਸੀਂ ਜਿਹੜਾ ਟਰਾਂਸਪੋਰਟ ਦਾ ਕੰਮ ਜਿੱਦਾਂ ਤੁਸੀਂ ਦੱਸਦੇ ਹੋ ਵੀ ਸ਼ੁਰੂ ਕੀਤਾ ਉਹ ਕਿਹੜੇ ਸੰਨ ਦੇ ਵਿੱਚ ਸ਼ੁਰੂ ਕੀਤਾ? ਉਹ ਜੀ 1997-98 ਦੇ ਵਿੱਚ ਸਟਾਰਟਿੰਗ ਦੇ ਵਿੱਚ ਉਦੋਂ ਮੈਂ ਕੀਤਾ ਜੀ ਉਹ। ਅਤੇ ਕੀ ਜਿਹੜੀ ਤੁਹਾਡੀ ਟਰਾਂਸਪੋਰਟ ਆ ਅਤੇ ਉਹ ਜਿਹੜਾ ਅੱਜ ਨਾਮ ਆ ਉਹ ਉਸ ਪਹਿਲੇ ਦਿਨ ਤੋਂ ਉਹੀ ਨਾਮ ਚੱਲੇ ਆ ਰਿਹਾ ਜਾਂ ਪਹਿਲਾਂ ਕਿਸੇ ਹੋਰ ਨਾਮ ਦੇ ਨਾਲ ਸ਼ੁਰੂ ਕੀਤਾ? ਬਿਲਕੁਲ ਉਹੀ ਅੰਟਾਰੀਓ ਫਰੇਟ ਸਰਵਿਸ ਨਾਮ ਦੇ ਨਾਲ ਸਟਾਰਟ ਕੀਤੀ ਸੀ, ਉਹੀ ਨਾਮ ਗੁਰੂ ਦੀ ਕਿਰਪਾ ਨਾਲ ਬੜਾ ਵਧੀਆ ਚੱਲ ਰਿਹਾ ਸਾਰਾ ਕੁਛ। ਹੁਣ ਥੋੜ੍ਹੀ ਜਿਹੀ ਲਾਈਨ ਵੀ ਜਿਵੇਂ ਵਿੱਚ ਹੈਗੀ ਆ ਨਾਲ, ਕਿਉਂਕਿ ਗੈਸ ਸਟੇਸ਼ਨ ਦਾ ਕੰਮ ਨਾਲ ਸ਼ੁਰੂ ਕੀਤਾ ਹੈਗਾ। ਹਾਂਜੀ ਓਂਕਾਰ ਸਿੰਘ ਜੀ, ਤੁਹਾਡੀ ਜਿਹੜੀ ਕੰਪਨੀ ਆ ਮੈਂ ਵੀ ਤੁਹਾਡੇ ਸਦਕਾ ਇੱਕ ਦੋ ਵਾਰ ਉੱਥੇ ਕੈਨੇਡਾ ਵਿਜ਼ਿਟ ਕੀਤਾ ਅਤੇ OFS ਦੇ ਨਾਮ ਦੇ ਨਾਲ ਕਾਫੀ ਮਸ਼ਹੂਰ ਕੰਪਨੀਆਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ, ਅਤੇ
ਓਂਕਾਰ ਸਿੰਘ ਜੀ, ਅੱਜ ਤੁਹਾਡੀ OFS ਦੇ ਨਾਂ ਨਾਲ ਜਿਹੜੀ ਟਰੱਕਿੰਗ ਕੰਪਨੀ ਹੈ ਕਾਫੀ ਵੱਡੀ ਆ, ਇਹ ਕਿਹੜੇ ਲੈਵਲ ਤੋਂ ਤੁਸੀਂ ਕਿੰਨੇ ਟਰੱਕਾਂ ਤੋਂ ਸ਼ੁਰੂ ਕੀਤਾ ਸੀਗਾ? ਇਹ ਅਸਲੀ ਨਿੰਨੀ ਜੀ, ਮੈਂ ਨਾ ਤਾਂ ਜਦੋਂ ਆਪ ਪਹਿਲਾਂ ਡਰਾਈਵਿੰਗ ਕਰਦਾ ਸੀ, ਉਹਦੇ ਨਾਲ ਮੈਨੂੰ ਕਿਸੇ ਵਧੀਆ, ਇਹ ਕਹਿ ਸਕਦੇ ਹਾਂ ਇਨਸਾਨ ਦਾ ਕੋਈ ਮੈਨੂੰ ਵਧੀਆ ਮਿਲਿਆ, ਉਹਦੇ ਅਨੁਸਾਰ ਮੈਂ ਸ਼ੁਰੂ ਕੀਤੀ। ਤਕਰੀਬਨ ਮੈਂ 5 ਟਰੱਕਾਂ ਤੋਂ ਸ਼ੁਰੂ ਕੀਤੀ ਸੀ, ਹੌਲੀ ਹੌਲੀ ਇਹਨੂੰ ਮੈਂ ਵਧਾਉਂਦਾ ਗਿਆ। ਤਕਰੀਬਨ ਅਸੀਂ ਇਹ ਕਹਿ ਸਕਦੇ ਹਾਂ ਵੀ 100 ਦੇ ਕਰੀਬ ਟਰਾਲਾ ਅਸੀਂ ਉਹਨੂੰ ਤੇ ਲੈ ਗਏ, ਸਿਖਰ 'ਤੇ ਇਹਨੂੰ ਕੰਮ ਕੀਤਾ। ਪਰ ਤੁਹਾਨੂੰ ਪਤਾ ਹੈ ਵੀ ਟਰਾਂਸਪੋਰਟ ਦਾ ਜਿਹੜਾ ਕਿੱਤਾ, ਕਿਉਂਕਿ ਹੁਣ ਆਪਣੇ ਬਹੁਤ ਹੀ ਬੰਦੇ ਆ ਜਿਹੜੇ ਸਾਰੇ ਇਹਦੇ ਵਿੱਚ ਪੈ ਚੁੱਕੇ ਨੇ, ਕਿਉਂਕਿ ਕੰਪੀਟੀਸ਼ਨ ਹਰੇਕ ਥਾਂ ਬਹੁਤ ਆ। ਕਿਉਂਕਿ ਹੁਣ ਉਹੀ ਜਿਹੜਾ, ਕਿਉਂਕਿ ਹੁਣ ਮੈਂ ਇਹਨੂੰ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਘਟਾ ਰਿਹਾ, ਵੀ ਤਾਂ ਜੋ ਅਸੀਂ ਜਿਹੜਾ ਹੋਰ ਬਿਜ਼ਨਸ ਆਪਦਾ ਸਾਈਡ 'ਤੇ ਕੀਤਾ। ਹੋਰ ਕਿਹੜਾ ਬਿਜ਼ਨਸ ਸ਼ੁਰੂ ਕੀਤਾ ਤੁਸੀਂ? ਹੁਣ ਜੀ ਗੈਸ ਸਟੇਸ਼ਨ ਲਿਆ ਹੈਗਾ, ਉਹਦੇ ਵਿੱਚ ਕਿਉਂਕਿ ਉਹਦੇ ਵਿੱਚ ਪੀਜ਼ਾ ਪੀਜ਼ਾ ਸਟੋਰ ਹੈ, ਕੰਟਰੀ ਸਟਾਈਲ ਵਗੈਰਾ ਜਿਹੜਾ ਹੈਗਾ ਹੁਣ, ਕਿਉਂਕਿ ਜਿਹੜਾ ਮੇਨ ਇਹ ਆ ਵੀ ਜਿਹੜੀ ਲੇਬਰ ਆ ਉਹ ਬਹੁਤ ਈਜ਼ੀ ਮਿਲ ਜਾਂਦੀ ਹੈ, ਕਿਉਂਕਿ ਟਰੈਕਿੰਗ ਦੇ ਵਿੱਚ ਸਾਰਿਆਂ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਡਰਾਈਵਰ ਬਹੁਤ ਔਖੇ ਮਿਲਦੇ ਆ। ਹਾਂਜੀ, ਟੈਕਨੀਕਲ ਲੇਬਰ ਆ, ਕਿਉਂਕਿ ਜਿਹੜੇ ਦੂਸਰੇ ਆ, ਕਿਉਂਕਿ ਸਟੂਡੈਂਟ ਵਗੈਰਾ, ਉਹ ਸਾਰੇ ਆਪਾਂ ਨੂੰ ਈਜ਼ੀ ਮਿਲ ਜਾਂਦੇ ਆ ਜੀ। ਹਾਂਜੀ, ਓਂਕਾਰ ਸਿੰਘ, ਇਹ ਹੁਣ ਤੱਕ ਜਿਹੜੀਆਂ ਆਪਾਂ ਨੇ ਗੱਲਾਂ ਕੀਤੀਆਂ ਨੇ ਤੁਹਾਡੇ ਇੱਥੋਂ ਜਾਣ ਤੋਂ ਲੈ ਕੇ ਕੈਨੇਡਾ ਤੱਕ ਦੀਆਂ, ਪਰ ਹੁਣ ਅਸੀਂ ਗੱਲ ਕਰ ਰਹੇ ਹਾਂ ਜਿਸ ਦੀ ਗੱਲ ਕਰਨ ਦੇ ਲਈ ਅਸੀਂ ਆਏ ਹਾਂ, ਜਿਸ ਦੇ ਕਰਕੇ ਅਸੀਂ ਆਏ ਹਾਂ, ਕਬੱਡੀ ਦੀ। ਤੁਸੀਂ ਮੈਟਰੋ ਸਪੋਰਟਸ ਕਲੱਬ ਦੇ ਨਾਲ ਜੁੜੇ ਹੋਏ ਹੋ ਅਤੇ ਤੁਸੀਂ ਓਂਟੈਰੀਓ ਕਬੱਡੀ ਫੈਡਰੇਸ਼ਨ ਦੇ ਬਤੌਰ ਪ੍ਰਧਾਨ ਵੀ ਆਪਣੀ ਕਾਰਗੁਜ਼ਾਰੀ ਦਿਖਾਈ ਹੈ, ਅਤੇ ਇਹ ਤੁਹਾਡਾ ਜਿਹੜਾ ਮੈਟਰੋ ਨਾਲ ਸੰਬੰਧ ਆ ਇਹ ਕਿੱਦਾਂ ਬਣਿਆ? ਗੱਲ ਇਹ ਹੈ ਜੀ, ਮੈਂ 1996 ਦੇ ਵਿੱਚ ਮੈਟਰੋ ਦੇ ਨਾਲ ਜੁੜਿਆ, ਕਿਉਂਕਿ ਮੇਰਾ ਜਿਹੜਾ ਬ੍ਰਦਰ ਲਾ ਸੁਖਚੈਨ ਸਿੰਘ ਸੀਗਾ, ਉਹ ਪਹਿਲਾਂ ਤੋਂ ਹੀ ਮੈਟਰੋ ਨਾਲ ਜੁੜਿਆ ਹੋਇਆ ਸੀਗਾ। ਬਾਕੀ ਗੁਰਦੀਪ ਸਿੰਘ ਢਿਲੋਂ ਨਾਲ ਵੀ, ਕਿਉਂਕਿ ਮੇਰੀ ਐਜ ਇੱਕ ਰਿਸ਼ਤੇਦਾਰੀ ਰਲਦੀ ਆ, ਕਿਉਂਕਿ ਉਹ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਇਹਨਾਂ ਦੇ ਨਾਲ ਮੈਂ ਸ਼ੁਰੂਆਤ 1996 ਦੇ ਵਿੱਚ ਕੀਤੀ ਜੀ ਮੈਟਰੋ ਦੇ ਨਾਲ। ਤੁਸੀਂ ਮੈਟਰੋ ਨੂੰ 1996 ਜੁਆਇਨ ਕੀਤਾ? ਹਾਂਜੀ। ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਵੱਖ ਵੱਖ ਅਹੁਦਿਆਂ 'ਤੇ ਆਪਣੀ ਜ਼ਿੰਮੇਵਾਰੀ ਜਿਹੜੀ ਨਿਭਾਈ ਆ, ਉਹ ਕਿਹੜੇ ਕਿਹੜੇ ਅਹੁਦੇ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਮੈਟਰੋ ਦੇ ਵਿੱਚ ਇੱਕ ਜ਼ਿੰਮੇਵਾਰੀ ਨਿਭਾਈ ਹੈ? ਗੱਲ ਇਹ ਜੀ, ਮੈਟਰੋ ਦੇ ਪਹਿਲਾਂ, ਕਿਉਂਕਿ 2006 ਦਾ ਜਿਹੜਾ ਵਰਲਡ ਕੱਪ ਹੋਇਆ, ਉਹਦੇ ਵਿੱਚ ਮੈਂ ਜਸਪਾਲ ਸਿੰਘ ਹੋਣੀਆਂ ਦੇ ਨਾਲ ਐਜ ਏ ਵਾਈਸ ਪ੍ਰੈਜੀਡੈਂਟ ਕੰਮ ਕੀਤਾ। ਉਦੋਂ ਜਿਹੜਾ ਤਕਰੀਬਨ ਜਦੋਂ ਦੇ ਵੀ ਤੁਰਿਆ ਮੈਟਰੋ ਦੇ, ਜਿੰਨੇ ਵੀ ਮੂਹਰੇ ਹੋ ਕੇ ਜਿੰਨਾ ਰੋਲ ਨਿਭਾ ਸਕਦੇ ਹਾਂ, ਤਕਰੀਬਨ 96 ਤੋਂ ਲੈ ਕੇ ਨਿਭਾਇਆ। ਉਸ ਤੋਂ ਬਾਅਦ ਮੈਟਰੋ ਨੇ ਮੈਨੂੰ ਫੈਡਰੇਸ਼ਨ ਦੇ ਵਿੱਚ ਜਾਣ ਦਾ ਮਾਣ ਬਖਸ਼ਿਆ। ਉਹ ਪਹਿਲਾਂ ਮੈਂ ਫੈਡਰੇਸ਼ਨ ਦੇ ਵਿੱਚ ਐਜ ਏ ਰਿਕਾਰਡਿੰਗ ਸੈਕਟਰੀ ਗਿਆ, ਉਸ ਤੋਂ ਬਾਅਦ ਉਹਦਾ ਮੈਂ ਖਜ਼ਾਨਚੀ ਦੇ ਤੌਰ 'ਤੇ ਵੀ ਵਿਚਰਿਆ, ਅਤੇ 2 ਟਰਮਾਮੈਂਟ ਆਈ ਉਹ ਕੋਡੀ ਫੈਡਰੇਸ਼ਨ ਜਿਹੜਾ ਸੀਗਾ ਉਹਦਾ ਪ੍ਰੈਜੀਡੈਂਟ ਰਿਹਾ ਜੀ। ਉਹ ਕਿਹੜੇ ਈਅਰ ਸੀਗੇ? ਮੈਨੂੰ ਇਹ ਤਾਂ ਚੰਗੀ ਤਰ੍ਹਾਂ ਯਾਦ ਆ, ਪਹਿਲਾ ਈਅਰ 2010, ਕਿਉਂਕਿ ਮੈਂ ਪਹਿਲੀ ਵਾਰ 2010 ਦੇ ਵਿੱਚ ਮੈਂ ਵੀ ਟੋਰਾਂਟੋ ਗਿਆ ਸੀ, ਅਤੇ ਉਸ ਵੇਲੇ ਤੁਸੀਂ ਬਤੌਰ ਪ੍ਰਧਾਨ ਸੀਗੇ, ਅਤੇ ਉਸ ਦੇ ਵਿੱਚ ਤੁਹਾਡਾ ਵੀ ਕਾਫੀ ਵੱਡਾ ਯੋਗਦਾਨ ਸੀਗਾ, ਅਤੇ ਉਸ ਦੇ ਲਈ ਮੈਂ ਤੁਹਾਡਾ ਹੁਣ ਵੀ ਧੰਨਵਾਦ ਕਰਦਾ ਹਾਂ। ਅਤੇ ਉਸ ਵੇਲੇ ਦੀ ਜਿਹੜੀ ਵੀਜ਼ਾ ਪ੍ਰਣਾਲੀ ਸੀਗੀ ਉਹ ਬੜੀ ਵਧੀਆ ਹੋ ਗਈ ਸੀ, ਸਿਸਟਮ ਦੇ ਵਿੱਚ ਆ ਗਈ ਸੀ ਹੈ ਨਾ ਕਬੱਡੀ, ਅਤੇ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਧ ਵੀਜ਼ੇ ਉਸ ਸਾਲ ਦੇ ਵਿੱਚ ਲੱਗੇ ਸੀ ਕਬੱਡੀ ਦੇ। ਬਿਲਕੁਲ ਜੀ, ਤਕਰੀਬਨ 2010 ਦੇ ਵਿੱਚ ਬਹੁਤ ਜ਼ਿਆਦਾ ਵੀਜ਼ੇ ਲੱਗੇ, ਅਤੇ ਜਿਹੜੀ ਪ੍ਰਣਾਲੀ ਸੀ ਬਹੁਤ ਹੀ ਵਧੀਆ ਚੱਲਦੀ ਸੀ, ਪਰ ਕੁਛ ਮਾੜੇ ਕਾਰਨਾਂ ਕਰਕੇ, ਕਿਉਂਕਿ ਕੁਛ ਮਾੜੇ ਅੰਸਰ ਕਬੱਡੀ ਦੇ ਵਿੱਚ ਆਏ ਜਿਨ੍ਹਾਂ ਨੇ ਕਬੱਡੀ ਦੇ ਨਾਂ 'ਤੇ ਵੀਜ਼ੇ ਲਵਾਏ, ਕਿਉਂਕਿ ਓਂਟਾਰੀਓ ਜਿਹੜੀ ਕਬੱਡੀ ਫੈਡਰੇਸ਼ਨ ਆ ਇਹਦੇ ਵਿੱਚ ਬਹੁਤ ਹੀ ਘੱਟ ਪਲੇਅਰ ਆ ਜਿਹੜੇ ਭਗੌੜੇ ਹੋਏ ਨੇ। ਉਸ ਸਾਲ ਦੇ ਵਿੱਚ ਸਾਡਾ ਇੱਕ ਪਲੇਅਰ ਭਗਵੰਤ ਬਵਾਣੀ ਜਿਹੜਾ ਉਹ ਗਾਇਬ ਹੋਇਆ, ਪਰ ਇੱਕ 2011 ਦੇ ਵਿੱਚ, ਪਰ ਜਿਹੜਾ ਹੈਮਿਲਟਨ ਦਾ ਇੱਕ ਸਪੋਰਟਸ ਕਲੱਬ ਸੀ ਉਹਨੇ ਇੱਕ ਆਪਣੀ ਫੈਡਰੇਸ਼ਨ ਬਣਾ ਕੇ ਉਸ ਬੰਦੇ ਨੇ 67 ਬੰਦੇ ਕਬੱਡੀ ਦੇ ਬੁਲਾਏ। ਅੱਛਾ, ਓਂਕਾਰ ਸਿੰਘ ਜੀ, ਜਿੱਦਾਂ ਤੁਸੀਂ ਦੱਸਿਆ ਵੀ ਹੈ ਨਾ ਬਈ ਆਪਣੇ ਤੁਹਾਡੇ ਵੇਲੇ ਹੈ ਨਾ ਕਾਫੀ ਜ਼ਿਆਦਾ ਵੀਜ਼ੇ ਲੱਗੇ ਆ, 2010 ਅਤੇ 11 ਦੇ ਵਿੱਚ ਉਹ ਗੁੱਡ ਵੀਜ਼ਾ ਪ੍ਰਣਾਲੀ ਕਰਕੇ ਤੁਹਾਨੂੰ ਪਤਾ ਵੀ ਕਿੰਨੇ ਨੰਬਰ ਆਫ ਵੀਜ਼ਾਸ ਲੱਗੇ ਸੀਗੇ? ਤਕਰੀਬਨ 2010 ਦੇ ਵਿੱਚ ਓਂਟਾਰੀਓ ਕਬੱਡੀ ਫੈਡਰੇਸ਼ਨ ਨੇ ਮੈਨੂੰ ਲੱਗਦਾ 61 ਵੀਜ਼ੇ ਲੱਗੇ ਸੀ, ਅਤੇ ਅਗਲੇ ਸਾਲ ਜਾਂਦੀ 67 ਵੀਜ਼ੇ ਹੋਣ 'ਚ ਲੱਗੇ ਸੀ ਰੈਗੂਲਰ ਸੀਜ਼ਨ ਦੇ ਵਿੱਚ, ਪਰ ਵਰਲਡ ਕੱਪ ਦੇ ਵਿੱਚ ਕਿਉਂਕਿ ਟੀਮਾਂ ਸਾਰੀਆਂ ਆਈਆਂ ਸੀ 138 ਦੇ ਕਰੀਬ ਵੀਜ਼ੇ ਲੱਗੇ ਸੀਗੇ ਜੀ 2011 ਦੇ ਵਿੱਚ ਜੀ। ਅਤੇ ਮੇਰੇ ਖਿਆਲ ਦੇ ਵਿੱਚ ਇਹ ਸਭ ਤੋਂ ਵੱਧ ਵੀਜ਼ੇ ਲੱਗੇ ਹੈ ਨਾ? ਬਿਲਕੁਲ ਜੀ, ਕਿਉਂਕਿ ਉਸ ਟਾਈਮ ਦੇ ਵਿੱਚ ਵੈਨਕੂਵਰ ਦੇ ਵਿੱਚ ਰਲਾ ਕੇ ਸਾਰੇ ਜਿਹੜੇ ਟੋਟਲ ਕਹਿੰਦੇ ਸੀ ਵੀ ਤਕਰੀਬਨ 300 ਤੋਂ 400 ਪਲੇਅਰ ਗਿਆ ਸੀਗਾ ਉਹ ਸਾਲ ਦਾ, ਜਾਂਦੀ ਉਸ ਸੀਜ਼ਨ ਦੇ ਵਿੱਚ ਸਾਰਿਆਂ ਤੋਂ ਵੱਧ ਪਲੇਅਰ ਗਏ ਹੈ ਜੀ। ਅਤੇ ਇਹ ਸਾਰੇ ਕਬੱਡੀ ਜਗਤ ਲਈ ਦਰਸ਼ਕੋ ਬੜੇ ਮਾਣ ਵਾਲੀ ਅਤੇ ਬੜੀ ਫਖਰ ਵਾਲੀ ਗੱਲ ਆ ਵੀ ਸਾਡੇ 2010 ਦੇ ਵਿੱਚ 2011 ਸਾਡੇ ਖਿਡਾਰੀਆਂ ਦੇ ਇੰਨੇ ਵੀਜ਼ੇ ਲੱਗੇ, ਪਰ ਜਿੱਦਾਂ
कुछ गलत अंसरां दे नाल जिद्दां कि संगत सरदार ओंकार सिंह गरेवाल होरी दस रहे ने बई इह सिस्टम आ जिहड़ा बहुत लंबा समा नहीं चल सकिया जिसका घाटा असीं सारे उठा रहे हां। तो हुण असीं गल करांगे मैट्रो की, तुहाडी बतौर प्रधानगी फैडरेशन दे है ना मैट्रो दे विच भी इनवॉल्वमेंट उस तरह की रही जिस तरह की तुहाडी 96 तो लैके चल रही थी, तो ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਯਾਦਾਸ਼ਤ ਦੇ ਵਿੱਚ ਕਿਹੜੇ ਕਿਹੜੇ ਉਹ ਸਟਾਰ ਪਲੇਅਰ ਨੇ ਜਿਹੜੇ ਮੈਟਰੋ ਦਾ ਇਹਦੇ ਲਈ ਹੁਣ ਤੱਕ ਖੇਡੇ ਆ? ਤਕਰੀਬਨ ਮੈਟਰੋ ਦੇ ਵਿੱਚ ਇਹ ਕਹਿ ਸਕਦੇ ਹਾਂ ਜਿਹੜੇ ਹੁਣ ਤੱਕ ਜਿਵੇਂ ਸਟਾਰ ਪਲੇਅਰ, ਪਹਿਲਾਂ ਕਿਉਂਕਿ ਭਿੰਦਰ ਨਵਾਂ ਪਿੰਡ ਸਾਡੇ ਲਈ ਬਹੁਤ ਲੰਮਾ ਸਮਾਂ ਖੇਡਿਆ, ਉਸ ਤੋਂ ਬਾਅਦ ਦੇ ਵਿੱਚ ਲਾਲੀ ਰਾਣੀਪੁਰੀਆ ਬਹੁਤ ਟਾਈਮ ਖੇਡਿਆ, ਆਪਣੇ ਪਿੰਡੀ ਝਾਰ ਸਾਹਿਬ ਵਾਲਾ ਤਕਰੀਬਨ ਸਾਡੇ ਬਹੁਤ ਲੰਮਾ ਸਮਾਂ ਖੇਡਿਆ, ਸੁੱਖੀ ਜਿਹੜਾ ਕਿ ਆਪਣੇ ਲੱਖਾਂ ਕੇ ਪਟੇ, ਤਕਰੀਬਨ ਕਾਕਾ ਕਾਰੀ ਸਾਰੀ ਉਹ ਤਕਰੀਬਨ ਸਾਡੇ ਲਈ ਬਹੁਤ ਹੀ ਲੰਮਾ ਸਮਾਂ ਖੇਡਿਆ, ਪਲੱਸ ਕਲਜੀਤਾ ਅਤੇ ਮੰਗੀ ਤੱਕ ਸਾਡੇ ਕੋਲ ਤਕਰੀਬਨ 4 ਸਾਲ ਲਗਾਤਾਰ ਖੇਡੇ, ਜੇ ਤਕਰੀਬਨ ਜਿੰਨੇ ਜਿਹੜਾ ਹਾਂਜੀ ਹਾਂਜੀ ਗੋਗੋ ਡਮਰੂ ਸੋਹਣ ਜਿੰਨੇ ਵੀ ਇਹ ਤਕਰੀਬਨ ਟੌਪ ਦੇ ਪਲੇਅਰ ਸੀਗੇ ਜਿੰਨੇ ਵੀ ਸਟਾਰ ਪਲੇਅਰ ਨੇ ਉਹ ਸਾਡੇ ਲਈ ਕਾਫੀ ਲੰਮਾ ਸਮਾਂ ਖੇਡੇ। ਪਰ ਇੱਕ ਗੱਲ ਸਾਨੂੰ ਮਾਣ ਸੀ ਵੀ ਜਿਹੜਾ ਬੰਦਾ ਇੱਕ ਵਾਰੀ ਮੈਟਰੋ 'ਚ ਆ ਜਾਂਦਾ ਸੀ ਉਹ ਕਦੇ ਆਏ ਨਹੀਂ ਹੋਇਆ ਵੀ ਕੋਈ ਕੰਟਰੈਕਟ ਤੋੜ ਕੇ ਕਿਤੇ ਕੋਈ ਗਿਆ ਹੋਵੇ, ਤਕਰੀਬਨ ਜੇ 3 ਸਾਲ ਦਾ ਸੀ ਤਾਂ ਉਹ 4 ਸਾਲ ਤੋਂ ਵੀ ਵੱਧ ਸਾਡੇ ਲਈ ਖੇਡਿਆ। ਮਤਲਬ ਜੇ ਕਿਤੇ ਗਿਆ ਤਾਂ ਉਹ ਤੁਹਾਡੀ ਸਹਿਮਤੀ ਦੇ ਨਾਲ ਹੀ ਗਿਆ? ਬਿਲਕੁਲ ਜੀ, ਸਹਿਮਤੀ ਨਾਲ ਗਿਆ, ਕਿਉਂਕਿ ਮੈਟਰੋ ਨੂੰ ਮਾਣ ਆ ਵੀ ਮੈਟਰੋ ਨੇ ਜੋ ਗੱਲ ਕੀਤੀ ਉਹ ਪਲੇਅਰਾਂ ਨਾਲ ਪੂਰੀ ਕੀਤੀ ਆ, ਕਿਉਂਕਿ ਇੱਕ ਗੱਲ ਕਹਿ ਸਕਦੇ ਹਾਂ ਜੇ ਟੋਰਾਂਟੋ ਦੇ ਵਿੱਚ ਕਬੱਡੀ ਨੂੰ ਸ਼ੁਰੂਆਤ ਕਰਨ ਤੋਂ ਲੈ ਕੇ ਐਂਡ ਤੱਕ ਜਿਹੜਾ ਮੈਟਰੋ ਇੱਕ ਥੰਮ ਦਾ ਕੰਮ ਕਰ ਰਹੀ ਆ, ਉਹ ਇਹ ਸਾਰੇ ਜਿੰਨੇ ਵੀ ਭਰਾ ਨੇ ਜਿਹਦੇ ਵਿੱਚ ਮੈਂ ਖਾਸ ਤੌਰ 'ਤੇ ਕਿਉਂਕਿ ਉਹ ਨਾਂ ਲੈਣੇ ਚਾਹੂੰਗਾ ਕਿਉਂਕਿ ਜਿਨ੍ਹਾਂ ਨੇ ਇਸ ਕਬੱਡੀ ਦੇ ਵਿੱਚ ਜਿਵੇਂ ਗੁਰਦੀਪ ਸਿੰਘ ਢਿੱਲੋਂ, ਆਪਣੇ ਬਾਬਾ ਅਵਤਾਰ ਸਿੰਘ ਜੀ ਪੂਨੀਆਂ, ਸਰਦਾਰ ਜਸਪਾਲ ਸਿੰਘ ਜੀ ਗਹੂਨੀਆਂ, ਜਿਵੇਂ ਸੁਖਵਿੰਦਰ ਸਿੰਘ ਹੰਸਰਾ ਇਹ ਹੋਵੇ ਗੋਗਾ ਗਹੂਨੀਆਂ, ਜਿਵੇਂ ਗੋਪ ਜੀ ਹੋ ਗਏ, ਕੁਲਦੀਪ ਗਰੇਵਾਲ ਹੋ ਗਏ, ਭਿੰਦਰ ਸੇਖੋਂ ਹੋ ਗਏ, ਇਹ ਜਿਵੇਂ ਸਾਡਾ ਸੁਖਚੈਨ ਤਕਰੀਬਨ 1991 ਦਾ ਇਹਨਾਂ ਦੇ ਨਾਲ ਜੁੜਿਆ ਹੈ, ਅਤੇ ਸਾਰੇ ਹੀ ਜਿੰਨੇ ਵੀ ਬੰਦੇ ਨੇ ਇਹਨਾਂ ਨੇ ਬਹੁਤ ਪੁਰਾਣੇ ਸਮੇਂ ਦੇ ਵਿੱਚ ਬਹੁਤ ਜ਼ੋਰ ਲਾਇਆ। ਅੱਜ ਵੀ ਜੇ ਤੁਹਾਨੂੰ ਪਤਾ ਜਿਵੇਂ ਵੀ ਜਿੰਨੇ ਵੀ ਉਹ ਮੈਂਬਰ ਨੇ ਤਕਰੀਬਨ ਸਾਰੇ ਦੇ ਸਾਰੇ ਹੀ ਪਰਿਵਾਰਕ ਤੌਰ 'ਤੇ ਵੀ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਹਾਂ ਜੀ। ਬੜੀ ਵਧੀਆ ਗੱਲ ਹੈ ਗਰੇਵਾਲ ਸਾਹਿਬ। ਜਿਹੜੀ ਆਉਣ ਵਾਲਾ ਸੀਜ਼ਨ 2016 ਦਾ ਜਿਹੜਾ ਸੀਜ਼ਨ ਸ਼ੁਰੂ ਹੋਣਾ ਉਸ ਦੇ ਬਾਰੇ ਜੇ ਤੁਸੀਂ ਜਾਇਜ਼ ਸਮਝਦੇ ਹੋ ਤਾਂ ਦੱਸ ਸਕਦੇ ਹੋ ਤੁਸੀਂ ਕਿਹੜੇ ਕਿਹੜੇ ਪਲੇਅਰ ਤੁਹਾਡੀ ਟੀਮ ਲਈ ਖੇਡ ਰਹੇ? ਨਿੰਨੀ ਜੀ ਹਜੇ ਕਿਉਂਕਿ ਨਾ ਤਕਰੀਬਨ ਸਾਰੇ ਹੀ ਰੱਦੋ ਬਦਲ ਬਹੁਤ ਹੋ ਰਹੀ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉਹੀ ਪਲੇਅਰ ਜਾਣ ਜਿਹੜੇ ਕਬੱਡੀ ਲਈ ਜਾਇਜ਼ ਪਲੇਅਰ ਹੋਣ, ਕਿਉਂਕਿ ਵੈਨਕੂਵਰ ਦੇ ਜਿਹੜੇ ਕਬੱਡੀ ਕਲੱਬ ਆ ਉਹਨਾਂ ਨਾਲ ਵੀ ਸਾਡੀ ਕੋਲੈਬੋਰੇਸ਼ਨ ਹੈਗੀ ਆ, ਅਸੀਂ ਚਾਹੁੰਦੇ ਹਾਂ ਵੀ ਕੁਛ ਪਲੇਅਰ ਉਹ ਲੈ ਲੈਣ, ਕੁਛ ਅਸੀਂ ਲੈ ਲਈਏ, ਕਿਉਂਕਿ ਟੀਮਾਂ ਹੁਣ ਕਿਉਂਕਿ ਤੁਹਾਨੂੰ ਪਤਾ ਇਹ ਆ ਵੀ ਇਸ ਵਕਤ ਜਿਹੜੀ ਕਬੱਡੀ ਆ ਬਹੁਤ ਮਹਿੰਗੀ ਹੋ ਚੁੱਕੀ ਆ, ਕਿਉਂਕਿ ਜਿਹੜੇ ਪਲੇਅਰ ਆ ਅਸੀਂ ਵੀ ਕਿਉਂਕਿ ਬਜਟ ਵੀ ਸਾਰਿਆਂ ਕਲੱਬਾਂ ਦੇ ਉਸ ਹਿਸਾਬ ਨਾਲ ਆਉਂਦੇ ਆ, ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਰਲ ਮਿਲ ਕੇ ਜਿਹੜੀ ਹੈਗੀ ਆ ਟੀਮ ਤਿਆਰ ਹੋਊਗੀ। ਇਹ ਮਾਣ ਆ ਵੀ ਹੁਣ ਤੱਕ ਜਦੋਂ ਵੀ ਮੈਟਰੋ ਨੇ ਟੀਮ ਬਣਾਈ ਤੁਹਾਨੂੰ ਪਤਾ ਇਹ ਵਧੀਆ ਟੀਮ ਬਣਾਈ ਆ, ਹਮੇਸ਼ਾ ਹੀ ਮੁਕਾਬਲਾ ਦਿੱਤਾ ਅਤੇ ਉਵੇਂ ਹੀ ਹੋਊਗੀ, ਕਿਉਂਕਿ ਇਹ ਪਲੇਅਰ ਅਸੀਂ ਕਿਉਂ ਤਾਂ ਨਹੀਂ ਦੱਸ ਸਕਦੇ ਕਿਉਂਕਿ ਹਜੇ ਤੱਕ ਪਲੇਅਰਾਂ ਦੇ ਨਾਲ ਪ੍ਰੋਪਰ ਸਾਨੂੰ ਸੈਟਲ ਸਾਈਨ ਨਹੀਂ ਹੋਈ। ਓਂਕਾਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਜਿਹੜੀ ਮੈਟਰੋ ਆ ਹੈ ਨਾ ਹਮੇਸ਼ਾ ਸਟਾਰ ਖਿਡਾਰੀਆਂ ਦੇ ਨਾਲ ਲੈਸ ਰਹੀ ਆ, ਅਤੇ ਹੁਣ ਤੱਕ ਜਿਹੜਾ ਮੈਟਰੋ ਦਾ ਬੈਸਟ ਸੀਜ਼ਨ ਆ ਜਿਹਦੇ ਵਿੱਚ ਸਭ ਤੋਂ ਵੱਧ ਕੱਪ ਮੈਟਰੋ ਨੇ ਜਿੱਤੇ ਹੋਣ, ਉਹ ਕਿਹੜਾ ਸੀਜ਼ਨ ਮੰਨਦੇ ਹੋ ਤੁਸੀਂ? ਕਿਉਂਕਿ ਮੈਂ ਇੰਨੇ ਜੋ ਕਿਉਂਕਿ ਬਾਹਲੀ ਇਨਵੋਲਵਮੈਂਟ ਰਹੀ ਹੈ ਤਕਰੀਬਨ 1996 ਤੋਂ ਬਾਅਦ ਹੀ, ਅਸੀਂ ਮੈਨੂੰ ਲੱਗਦਾ ਵੀ 2008 ਦੇ ਵਿੱਚ ਟੋਟਲ 8 ਟੂਰਨਾਮੈਂਟ ਹੋਏ ਸੀ ਜਿਹਦੇ ਵਿੱਚੋਂ ਅਸੀਂ 5 ਕੱਪ ਜਿੱਤੇ ਸੀ। ਉਸ ਟਾਈਮ ਦੇ ਵਿੱਚ ਸਾਡੇ ਕੋਲ ਕੁਲਜੀਤਾ, ਮੰਗੀ, ਸੁੱਖੀ, ਲੱਖਣ ਕੇ ਪੱਡਿਆਂ ਵਾਲਾ ਤਕਰੀਬਨ ਉਸ ਟਾਈਮ ਦੇ ਸਾਰੇ ਵਧੀਆ ਪਲੇਅਰ ਸੀ, ਅਤੇ ਉਸ ਸਾਲ ਦੇ ਵਿੱਚ ਅਸੀਂ ਇਹ ਆਲ ਓਵਰ ਚੈਂਪੀਅਨਸ਼ਿਪ ਜਿੱਤੀ ਸੀ। ਬੜੀ ਵਧੀਆ ਗੱਲ ਤੁਸੀਂ ਦੱਸੀ, ਕਿਉਂਕਿ ਇਸ ਤੋਂ ਪਹਿਲਾਂ ਮੈਨੂੰ ਪਿੰਕੀ ਢਿੱਲੋਂ ਹੋਰਾਂ ਨੇ ਦੱਸਿਆ ਵੀ ਤੁਸੀਂ 1996 ਦੇ ਵਿੱਚ ਵੀ ਬੈਸਟ ਰਹਿ ਕੇ ਚੈਂਪੀਅਨ ਬਣਨ ਦਾ ਸੀਜ਼ਨ ਦਾ ਮਾਣ ਹਾਸਲ ਕੀਤਾ ਸੀ, ਅਤੇ ਉਸ ਤੋਂ ਬਾਅਦ 2008 ਦੇ ਵਿੱਚ ਤੁਸੀਂ ਦੱਸਿਆ, ਅਤੇ ਇਸੇ ਤਰ੍ਹਾਂ ਹੀ ਅਸੀਂ ਜਿਹੜਾ ਤੁਹਾਡਾ ਆਉਣ ਵਾਲਾ 2016 ਦਾ ਸੀਜ਼ਨ ਆ ਆਪਣੇ ਵੱਲੋਂ ਅਤੇ ਪੂਰੀ ਪੰਜਾਬੀ ਲਾਈਵ TV.com ਦੀ ਟੀਮ ਵੱਲੋਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਤੁਹਾਤੋਂ ਵਿਦਾ ਲੈਂਦੇ ਹਾਂ ਵੀ ਇਸ ਸਾਲ ਵੀ ਤੁਹਾਡੀ ਜਿਹੜੀ ਟੀਮ ਆ ਉਹ ਵੱਧ ਤੋਂ ਵੱਧ ਕੱਪ ਜਿੱਤੇ, ਅਤੇ ਪਰਮਾਤਮਾ ਤੁਹਾਡੀ ਟੀਮ ਨੂੰ ਅਤੇ ਤੁਹਾਡੇ ਸਾਰੇ ਸਾਥੀਆਂ ਨੂੰ ਕਬੱਡੀ ਦੀ ਬਿਹਤਰੀ ਲਈ ਕੰਮ ਕਰਨ ਦਾ ਮਾਣ ਬਖਸ਼ਦਾ ਰਹੇ ਅਤੇ ਬੁਲੰਦੀਆਂ 'ਤੇ ਲਿਜਾਂਦਾ ਰਹੇ, ਅਤੇ ਇਸ ਦੇ ਨਾਲ ਹੀ ਅਸੀਂ ਤੁਹਾਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ। ਓਕੇ, ਥੈਂਕ ਯੂ ਨਨੀ, ਸਤਿ ਸ਼੍ਰੀ ਅਕਾਲ ਜੀ।